Good morning, everyone, and welcome back to Sabbath School. ਸਾਰਿਆਂ ਨੂੰ ਸੈਬਥ ਸਕੂਲ ਦੇ ਵਿੱਚ ਜੀਆਂ ਕਹਿੰਦੇ ਹਾਂ। I'm James, and this is my dad, Pastor Delbir Massey. ਆਪ ਦਾ ਨਾਮ ਜੇਮਸ ਹੈ, ਮੇਰਾ ਨਾਮ ਪਾਸਟਰ ਦਲਬੀਰ ਮੈਸੀ ਹੈ। Now, this week we are on lesson number 10 in our study on how to share our faith in Jesus. ਇਸ ਹਫ਼ਤੇ ਸਾਡਾ ਸਬਕ ਦਾ ਨੰਬਰ 10 ਹੈ ਔਰ ਇਹਦੇ ਵਿੱਚ ਸਿੱਖਾਂਗੇ ਕਿ ਕਿਸ ਤਰ੍ਹਾਂ ਪ੍ਰਭੂ ਦੀ ਬਾਣੀ ਨੂੰ ਦੂਸਰਿਆਂ ਤੱਕ ਪਹੁੰਚਾਉਣਾ ਹੈ। Now, this week's topic is an exciting way to get involved. ਸਭ ਤੋਂ ਪਹਿਲਾਂ ਅੱਜ ਦਾ ਜੋ ਲੈਸਨ ਹੈ ਕਿ ਕਿਸ ਤਰ੍ਹਾਂ ਇੱਕ ਬੜੇ ਗਰਮਜੋਸ਼ੀ ਦੇ ਨਾਲ ਪ੍ਰਭੂ ਦੇ ਵਚਨ ਨੂੰ ਫੈਲਾਉਣ ਦੇ ਵਿੱਚ ਸ਼ਾਮਲ ਹੋਣਾ। But first, if you like this video, give us a thumbs up. ਸਭ ਤੋਂ ਪਹਿਲਾਂ ਅਗਰ ਤੁਹਾਨੂੰ ਪਸੰਦ ਹੈ ਅੱਜ ਦਾ ਜੋ ਲੈਸਨ ਹੈ, ਜੋ ਸਬਕ ਹੈ, ਤਾਂ ਜ਼ਰੂਰ ਉਹ ਜਿਹੜਾ ਅੰਗੂਠੇ ਵਾਲਾ ਨਿਸ਼ਾਨ ਹੈ ਉਹਨੂੰ ਦੱਬੋ। And make sure you share these lessons with all of your friends. ਔਰ ਇਸ ਗੱਲ ਦਾ ਯਕੀਨ ਕਰੋ ਕਿ ਤੁਸੀਂ ਸਾਰੇ ਦੋਸਤਾਂ ਨੂੰ ਜਿਹੜੇ ਵੀ ਤੁਹਾਨੂੰ ਜਾਣਦੇ ਆ ਉਹਨਾਂ ਤੱਕ ਪਹੁੰਚਾ ਦਿਓ। Okay, so let's look at this week's overview. ਔਰ ਆਓ ਅਸੀਂ ਇਸ ਹਫ਼ਤੇ ਦੇ ਜੋ ਸਬਕ ਹੈ ਉਹਦੇ ਉੱਤੇ ਥੋੜੀ ਜਿਹੀ ਨਜ਼ਰ ਮਾਰੀਏ। Okay, so in your church, there's an exciting way for you to get involved. ਔਰ ਤੁਹਾਡੀ ਜਿੱਥੇ ਵੀ ਤੁਹਾਡੀ ਮਸੀਹੀ ਮੰਡਲੀ ਹੈ ਉਹਦੇ ਵਿੱਚ ਅੱਜ ਦੇਖਾਂਗੇ ਕਿਸ ਤਰ੍ਹਾਂ ਹਰ ਮੈਂਬਰ ਜਿਹੜਾ ਹੈ ਉਹ ਪ੍ਰਭੂ ਦੀ ਸੇਵਾ ਕਰ ਸਕਦਾ ਹੈ। And that way is called small group ministries. ਔਰ ਇਸ ਦਾ ਜੋ ਨਾਂ ਰੱਖਿਆ ਗਿਆ ਉਹ ਹੈ ਕਿ ਛੋਟੀ-ਛੋਟੀਆਂ ਮੰਡਲੀਆਂ ਦੇ ਵਿੱਚ ਕਲੀਸਿਆ ਨੂੰ ਵੰਡ ਦੇਣਾ। Now this week, we're going to see how small groups can help all of us make friends for Jesus. ਔਰ ਫਿਰ ਦੇਖਾਂਗੇ ਕਿ ਛੋਟੀਆਂ-ਛੋਟੀਆਂ ਮੰਡਲੀਆਂ ਬਣਾ ਕੇ ਉਹ ਕਿਸ ਤਰੀਕੇ ਨਾਲ ਸਾਰੇ ਦੇ ਸਾਰੇ ਹੀ ਲੋਕਾਂ ਤੱਕ ਪ੍ਰਭੂ ਦੀ ਬਾਣੀ ਪਹੁੰਚਾ ਸਕਦੇ ਹਨ। We're going to look at the Bible's first small group. ਸਭ ਤੋਂ ਪਹਿਲਾਂ ਦੇਖਾਂਗੇ ਕਿ ਬਾਈਬਲ ਦੇ ਵਿੱਚ ਪਹਿਲਾ ਛੋਟੀ ਮੰਡਲੀ ਜਿਹੜੀ ਸੀ ਉਹ ਕਿਹੜੀ ਸੀ। We're going to look at small groups in the Old Testament. ਫਿਰ ਅਸੀਂ ਪੁਰਾਣੇ ਨੇਮ ਦੇ ਵਿੱਚ ਬਾਈਬਲ ਦੇ ਵਿੱਚ ਖੋਜ ਕਰਾਂਗੇ ਕਿ ਕਿਸ ਤਰ੍ਹਾਂ ਛੋਟੇ ਗਰੁੱਪ ਬਣੇ। And then again in the New Testament. ਫਿਰ ਅਸੀਂ ਦੇਖਾਂਗੇ ਨਵੇਂ ਨੇਮ ਦੇ ਵਿੱਚ ਵੀ ਪ੍ਰਭੂ ਯਿਸੂ ਮਸੀਹ ਨੇ ਕਿਸ ਤਰੀਕੇ ਨਾਲ ਛੋਟੇ ਗਰੁੱਪ ਬਣਾਏ। We're going to look at organization. ਔਰ ਫਿਰ ਦੇਖਣਾ ਕਿ ਉਹਨਾਂ ਦੀ ਤਨਜ਼ੀਮ ਜਾਂ ਉਹਨਾਂ ਨੂੰ ਕਿਸ ਤਰ੍ਹਾਂ ਉਹਨਾਂ ਦਾ ਪ੍ਰਬੰਧ ਕੀਤਾ ਗਿਆ। And then the dynamics of small groups. ਔਰ ਫਿਰ ਅਸੀਂ ਦੇਖਾਂਗੇ ਕਿ ਉਹਨਾਂ ਨੇ ਕਿਸ ਤਰ੍ਹਾਂ ਤਰੱਕੀ ਕੀਤੀ ਛੋਟੇ ਜਿਹੜੀਆਂ ਮੰਡਲੀਆਂ ਬਣਾਈਆਂ ਗਈਆਂ ਸਨ। Okay, so it might surprise you. ਤੁਸੀਂ ਹੈਰਾਨ ਹੋ ਜਾਓਗੇ ਦੇਖ ਕੇ। But the first small group meeting was with God himself. ਸਭ ਤੋਂ ਪਹਿਲਾ ਗਰੁੱਪ ਜਿਹੜਾ ਸੀ ਜਿਨ੍ਹਾਂ ਨੇ ਮੀਟਿੰਗ ਕੀਤੀ ਉਹ ਪ੍ਰਭੂ ਨੇ ਆਪ ਕੀਤੀ। All three members of the God family gathered in a small group. ਔਰ ਉਹ ਤਿੰਨੇ ਜਿਹੜੇ ਪ੍ਰਭੂ ਦੇ ਵਿੱਚ ਵੱਖਰੇ ਰੂਪ ਚ ਪਾਈਆਂ ਜਾਂਦੀਆਂ ਨੇ ਸ਼ਕਤੀਆਂ, ਉਹਨਾਂ ਨੇ ਮਿਲ ਕੇ ਸਲਾਹ ਕੀਤੀ। The first reason that they gathered was to talk about the creation of the world. ਸਭ ਤੋਂ ਪਹਿਲਾਂ ਉਹਨਾਂ ਨੇ ਇਸ ਗਰੁੱਪ ਦੇ ਵਿੱਚ ਜਿਹੜੀ ਸਲਾਹ ਕੀਤੀ ਕਿ ਕਿਸ ਤਰ੍ਹਾਂ ਇਸ ਦੁਨੀਆ ਨੂੰ ਆਰੰਭ ਕੀਤਾ ਜਾਏ। Now, the second reason that they gathered was to talk about what they were going to do if man had sinned like Satan did. ਫਿਰ ਉਹਨਾਂ ਨੇ ਸਲਾਹ ਕੀਤੀ ਕਿ ਜਿਸ ਤਰ੍ਹਾਂ ਸ਼ੈਤਾਨ ਨੇ ਬਾਅਦ ਵਿੱਚ ਖਰਾਬੀ ਕਰ ਦਿੱਤੀ ਕਿ ਅਗਰ ਪਾਪ ਆ ਗਿਆ ਦੁਨੀਆ ਤੇ ਇਸ ਦੁਨੀਆ ਨੂੰ ਕਿਸ ਤਰ੍ਹਾਂ ਬਚਾਉਣਾ ਹੈ। So we're going to see throughout this week that small groups meet for many reasons. ਔਰ ਫਿਰ ਦੇਖਾਂਗੇ ਕਿ ਵੱਖਰੇ ਟਾਈਮ ਦੇ ਉੱਤੇ ਛੋਟੇ ਗਰੁੱਪ ਜਿਹੜੀ ਪ੍ਰਭੂ ਦੀ ਮੰਡਲੀ ਸੀ ਉਹਨਾਂ ਨੇ ਕਿਸ ਤਰ੍ਹਾਂ ਆਪਣੇ ਆਪ ਨੂੰ ਵੰਡਿਆ। But the primary reason that all small groups meet is to win souls for Jesus. ਸਭ ਤੋਂ ਵੱਡੀ ਮਹੱਤਤਾ ਜੋ ਹੈ ਛੋਟੇ ਗਰੁੱਪਾਂ ਦੀ ਜਾਂ ਟੋਲੀਆਂ ਦੀ ਕਿ ਕਿਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਦੇ ਬਾਰੇ ਲੋਕਾਂ ਨੂੰ ਜਾਣੂ ਕਰਾਉਣਾ ਹੈ। Okay, so small groups in the Old Testament. ਫਿਰ ਹਮ ਦੇਖੀਏ ਕਿ ਪੁਰਾਣੇ ਨੇਮ ਦੇ ਵਿੱਚ ਪਹਿਲਾਂ ਕਿਹੜੇ ਛੋਟੇ ਗਰੁੱਪ ਬਣੇ। So when Israel left Egypt, they were a big group. ਜਿਹੜੇ ਇਸਰਾਇਲ ਕੌਮ ਜਿਹੜੀ ਸੀ ਜਦੋਂ ਪ੍ਰਭੂ ਨੇ ਉਹਨਾਂ ਨੂੰ ਮਿਸਰ ਦੇ ਵਿੱਚੋਂ ਕੱਢਿਆ ਤੇ ਉਹ ਤੇ ਬਹੁਤ ਗਿਣਤੀ ਦੇ ਵਿੱਚ ਸਨ। And Moses learned very quickly that big groups are hard to manage. ਔਰ ਮੂਸਾ ਨੂੰ ਜਿਹੜਾ ਕਿ ਉਸ ਵੇਲੇ ਦਾ ਲੀਡਰ ਸੀ ਉਹਨੂੰ ਛੇਤੀ ਨਾਲ ਇਹ ਸਮਝ ਆ ਗਈ ਕਿ ਇਹ ਵੱਡੀ ਜਿਹੜੀ ਗਿਣਤੀ ਦੇ ਵਿੱਚ ਲੋਕ ਆ ਇਹਨਾਂ ਨੂੰ ਕਿਸ ਤਰੀਕੇ ਦੇ ਨਾਲ ਇਹਨਾਂ ਦੀ ਅਗਵਾਈ ਕਰਨੀ ਹੈ। So one of the first things that Moses did was he began to break them down into smaller groups or camps. ਔਰ ਫਿਰ ਅਸੀਂ ਦੇਖਦੇ ਹਾਂ ਕਿ ਸਭ ਤੋਂ ਪਹਿਲੀ ਗੱਲ ਜਿਹੜੀ ਲੋਕਾਂ ਦੇ
ਪ੍ਰਬੰਧ ਵਾਸਤੇ ਉਸਨੇ ਕੀਤੀ, ਉਹਨਾਂ ਨੂੰ ਛੋਟੇ-ਛੋਟੇ ਮੰਡਲੀਆਂ 'ਚ ਵੰਡ ਦਿੱਤਾ। Then later, his father-in-law suggested that they break him down into even smaller groups. ਫਿਰ ਅਸੀਂ ਦੇਖਦੇ ਹਾਂ ਕਿ ਮੂਸਾ ਨਬੀ ਦਾ ਜਿਹੜਾ ਸਹੁਰਾ ਸੀ, ਉਸਨੇ ਵੀ ਉਸ ਨੂੰ ਸਲਾਹ ਦਿੱਤੀ ਕਿ ਇਹਦੇ ਤੋਂ ਹੋਰ ਵੀ ਛੋਟੇ-ਛੋਟੇ ਗਰੁੱਪ ਕਿੱਦਾਂ ਬਣਾਉਣੇ ਹੈ। Now, each of these small groups, sometimes with even just 10 people, ਔਰ ਸਾਰਿਆਂ ਤੋਂ ਛੋਟੇ ਦਾ ਛੋਟਾ ਜਿਹੜਾ ਗਰੁੱਪ ਸੀ, ਉਹ ਦੇਖਦੇ ਹਾਂ ਕਿ 10 ਮਨੁੱਖਾਂ ਦਾ ਜਾਂ ਇਸਤਰੀਆਂ ਦਾ ਬਣਿਆ। so these small groups with even just 10 people, they all had a leader. ਔਰ ਇਹਨਾਂ 10 ਦਾ ਗਰੁੱਪਾਂ ਦਾ ਇੱਕ ਲੀਡਰ ਮੁਕਰਰ ਕੀਤਾ ਗਿਆ। And this made it very easy for Moses to communicate with the rest of the camp. ਔਰ ਇਸ ਤਰੀਕੇ ਨਾਲ ਮੂਸਾ ਨੂੰ ਬੜਾ ਆਸਾਨ ਹੋ ਗਿਆ ਕਿ ਉਹਨਾਂ ਲੀਡਰਾਂ ਦੇ ਜ਼ਰੀਏ ਸਾਰਿਆਂ ਗਰੁੱਪਾਂ ਨੂੰ ਦੇ ਨਾਲ ਬਾਤਚੀਤ ਜਿਹੜੀ ਸੀ ਉਹ ਕਰ ਸਕਦਾ ਸੀ, ਸੁਨਾਹ ਕਰ ਸਕਦਾ ਸੀ। And because they were in small groups, they were able to avoid the problems that you have with large groups. ਔਰ ਇਸ ਤਰੀਕੇ ਨਾਲ ਜਿਹੜੀ ਕਿ ਬਹੁਤ ਗਿਣਤੀ ਦੇ ਲੋਕਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਆਉਂਦੀਆਂ ਸੀ, ਉਹ ਹੱਲ ਹੋ ਗਈਆਂ। And it helped the people in these small groups really develop close relationships. ਔਰ ਇਹ ਜਿਹੜੇ ਛੋਟੇ-ਛੋਟੇ ਗਰੁੱਪ ਬਣੇ ਸੀ, ਇਹਨਾਂ ਦਾ ਵੀ ਆਪਸ ਵਿੱਚ ਜਿਹੜਾ ਸੰਬੰਧ ਸੀ, ਬੜੇ ਅੱਛੇ ਤਰੀਕੇ ਨਾਲ ਇੱਕ ਦੂਜੇ ਤੋਂ ਜਾਣੂ ਹੋ ਗਏ। Small groups were a great idea then, they still are, and they always will be. ਔਰ ਇਹ ਜਿਹੜੀ ਛੋਟੇ ਗਰੁੱਪਾਂ ਦੇ ਵਿੱਚ ਵੰਡ ਕੇ ਮੰਡਲੀ ਨੂੰ ਕਾਮਯਾਬ ਕਰਨਾ ਉਸ ਵੇਲੇ ਵੀ ਕਾਮਯਾਬ ਸੀ ਤੇ ਅੱਜ ਦੇ ਮੌਕੇ ਵਿੱਚ ਵੀ। Now, in the New Testament, ਨਵੀਂ ਨੇਮ ਦੇ ਵਿੱਚ ਦੇਖਦੇ ਹਾਂ, we see that the church met in small houses. ਔਰ ਸਭ ਤੋਂ ਪਹਿਲਾਂ ਦੇਖਦੇ ਹਾਂ ਕਿ ਜਿਹੜੀ ਪਹਿਲੀ ਮੰਡਲੀ ਸੀ, ਉਹ ਛੋਟੇ-ਛੋਟੇ ਘਰਾਂ ਦੇ ਵਿੱਚ ਇਬਾਦਤ ਕਰਨ ਲੱਗੀ। And Jesus himself established the model of small group ministry. ਔਰ ਫਿਰ ਪ੍ਰਭੂ ਯਿਸੂ ਨੇ ਖੁਦ ਵੀ ਛੋਟੇ ਗਰੁੱਪਾਂ ਦੇ ਵਿੱਚ ਆਪਣੀ ਕਲੀਸਿਆ ਜੋ ਸੀ, ਮੰਡਲੀ ਸੀ, ਉਹਨਾਂ ਨੂੰ ਵੰਡ ਦਿੱਤਾ। Jesus didn't call 100 people or 200 people. ਪ੍ਰਭੂ ਯਿਸੂ ਮਸੀਹ ਨੇ ਇੱਕਦਮ 100 ਨੂੰ ਜਾਂ 100 ਤੋਂ ਵੱਧ ਲੋਕਾਂ ਨੂੰ ਮੰਡਲੀ ਵਿੱਚ ਸ਼ਾਮਲ ਨਹੀਂ ਕੀਤਾ। He just called 12. ਉਸ ਤੋਂ ਸਭ ਤੋਂ ਪਹਿਲਾਂ ਉਸਨੇ 12 ਦੀ ਮੰਡਲੀ ਬਣਾਈ। And this small group provided all of them a safe place to learn how to share their faith. ਔਰ ਇਸ ਛੋਟੇ ਗਰੁੱਪ ਨੇ ਬੜੀ ਆਸਾਨੀ ਦੇ ਨਾਲ ਪ੍ਰਭੂ ਯਿਸੂ ਮਸੀਹ ਕੋਲੋਂ ਸਿੱਖਿਆ ਜਿਹੜੀ ਸੀ ਪ੍ਰਾਪਤ ਕੀਤੀ। Jesus was able to teach them in private. ਔਰ ਪ੍ਰਭੂ ਯਿਸੂ ਕਦੇ-ਕਦੇ ਉਹਨਾਂ ਨੂੰ ਇਕੱਲਿਆਂ ਵੀ ਬਹੁਤ ਸਾਰੀ ਸਿਧਾਂਤ ਜਿਹੜੇ ਸੀ ਉਹ ਦੱਸਦੇ ਸਨ। And the small group provided them a safe place to talk about their mistakes and learn. ਔਰ ਇਸ ਛੋਟੇ ਗਰੁੱਪ ਦੇ ਵਿੱਚ ਉਹਨਾਂ ਨੂੰ ਦੱਸਿਆ ਗਿਆ ਕਿ ਕਈ ਉਹਨਾਂ ਨੇ ਗਲਤੀਆਂ ਕਿਸ ਤਰ੍ਹਾਂ ਕੀਤੀਆਂ ਔਰ ਗਾਂ ਵੀ ਉਹਨਾਂ ਨੂੰ ਕਿਸ ਤਰ੍ਹਾਂ ਅੱਗੇ ਜਾਣਾ ਚਾਹੀਦਾ ਹੈ। As you go past the resurrection into the New Testament church, ਫਿਰ ਤੁਸੀਂ ਦੇਖਦੇ ਹੋ ਕਿ ਪ੍ਰਭੂ ਯਿਸੂ ਮਸੀਹ ਦੇ ਜੀ ਉੱਠਣ ਦੇ ਬਾਅਦ ਵਿੱਚ ਵੀ ਕਿਸ ਤਰ੍ਹਾਂ ਛੋਟੇ ਗਰੁੱਪ ਕਾਇਮ ਹੋਏ। you just do not see this model of large mega churches. ਔਰ ਤੁਸੀਂ ਦੇਖਦੇ ਨਹੀਂ ਕਿ ਬਹੁਤ ਸਾਰੀਆਂ ਮੰਡਲੀਆਂ ਜਿਹੜੀਆਂ ਸੀ ਉਹ ਬਹੁਤ ਵੱਡੇ ਗਰੋਹ ਦੇ ਵਿੱਚ ਨਹੀਂ ਸੀ ਰਹਿੰਦੀਆਂ। The New Testament church was structured 10 here, 20 there. ਔਰ ਉਹਨਾਂ ਦੀ ਜਿਹੜੀ ਪ੍ਰਬੰਧ ਉਹਨਾਂ ਦਾ ਕੀਤਾ ਗਿਆ ਛੋਟੇ-ਛੋਟੇ ਗਰੁੱਪਾਂ ਦਾ ਪ੍ਰਭੂ ਯਿਸੂ ਮਸੀਹ ਦੇ ਜੀ ਉੱਠਣ ਦੇ ਬਾਅਦ ਕਈ 10 ਸਨ ਤੇ ਕਈਆਂ ਜਗ੍ਹਾ 20 ਸਨ। In this model is why the New Testament church was able to grow. ਔਰ ਇਸ ਤਰੀਕੇ ਦੇ ਨਾਲ ਇਹ ਛੋਟੇ-ਛੋਟੇ ਗਰੁੱਪਾਂ ਦੇ ਨਾਲ ਪ੍ਰਭੂ ਦੀ ਜਿਹੜੀ ਮੰਡਲੀ ਸੀ ਉਹਦੀ ਬੜੀ ਤਰੱਕੀ ਹੋਈ। Okay, so let's talk about the human body for a moment. ਆਓ ਥੋੜੀ ਦੇਰ ਵਾਸਤੇ ਅਸੀਂ ਦੇਖੀਏ ਜੋ ਸਾਡਾ ਜਿਸਮ ਬਣਿਆ ਹੈ ਇਹਦੇ ਬਾਰੇ। When we were little, we learned the song in school. ਔਰ ਜਦੋਂ ਅਸੀਂ ਛੋਟੇ ਸੀ, ਜੇਮਸ ਸਾਹਿਬ ਕਹਿੰਦੇ ਨੇ ਕਿ ਸਕੂਲ ਦੇ ਵਿੱਚ ਇੱਕ ਗੀਤ ਸਿੱਖਿਆ। And it kind of went like this. ਔਰ ਉਹ ਇਸ ਤਰ੍ਹਾਂ ਦਾ ਗੀਤ ਸੀ। The foot bone's connected to the knee bone. ਜਿਹੜੀ ਪੈਰ ਦੀ ਹੱਡੀ ਸੀ ਉਹ ਗੋਡੇ ਦੇ ਨਾਲ ਜੁੜੀ ਹੋਈ ਸੀ, ਗੋਡੇ ਦੀ ਹੱਡੀ ਨਾਲ। And the knee bone's connected to the hip bone. ਔਰ ਫਿਰ ਜਿਹੜੀ ਗੋਡੇ ਦੀ ਹੱਡੀ ਸੀ ਉਹ ਸਾਡੇ ਪਿਛਲੇ ਪਿੱਠ ਦੀ ਹੱਡੀ ਜਿਹੜੀ ਆ ਉਹਦੇ ਨਾਲ ਜੁੜੀ ਹੋਈ ਸੀ। We sang this because it was just a fun way to teach children that our entire body is connected. ਔਰ ਇੱਕ ਗੀਤ ਦੇ ਜ਼ਰੀਏ ਇੱਕ ਤਰੀਕਾ ਸੀ ਛੋਟੇ ਬੱਚਿਆਂ ਨੂੰ ਦੱਸਣ ਵਾਸਤੇ ਕਿ ਸਾਰਾ ਜਿਸਮ ਜਿਹੜਾ ਹੈ ਇੱਕ ਦੂਸਰੇ ਦੇ ਉੱਤੇ ਨਿਰਭਰ ਹੈ। So our body is made up of billions of cells. ਔਰ ਇਸ ਤਰੀਕੇ ਨਾਲ ਜਿਹੜੇ ਸਾਡੇ ਛੋਟੇ-ਛੋਟੇ ਮਾਂਸ ਅੰਤੜੀਆਂ ਜਿਹੜੀਆਂ ਨੇ ਉਹ ਤੇ ਲੱਖਾਂ ਕਰੋੜਾਂ ਦੇ ਵਿੱਚ ਨੇ। And these cells
have their own little job. ਔਰ ਇਹ ਮਹਾਸੰਤੜੀਆਂ ਜਿਹੜੀਆਂ ਨੇ ਇਹਨਾਂ ਦੀ ਆਪੋ ਆਪਣਾ ਇੱਕ ਕੰਮ ਕਰਨ ਦਾ ਜਾਂ ਬਾਡੀ ਦੇ ਵਿੱਚ ਕੰਮ ਕਰਨ ਦਾ ਤਰੀਕਾ ਹੈ। And then those cells gather and make an arm. ਔਰ ਉਸ ਵਿੱਚ ਸਾਰੀਆਂ ਜਿਹੜੀਆਂ ਮਹਾਸੰਤੜੀਆਂ ਨੇ ਉਹ ਮਿਲ ਕੇ ਤੇ ਸਾਡੀ ਬਾਂਹ ਬਣਦੀ ਆ। But the arm is part of a larger body, right? ਔਰ ਇਸੇ ਤਰੀਕੇ ਨਾਲ ਜਿਹੜੀ ਬਾਂਹ ਆ ਉਹ ਵੀ ਤੇ ਇੱਕ ਪੂਰੇ ਜਿਸਮ ਦੇ ਨਾਲ ਜੁੜੀ ਪਈ ਆ। Everything is connected. ਇਸ ਤਰੀਕੇ ਨਾਲ ਜਿਹੜੇ ਸਾਰੇ ਸਾਡੇ ਅੰਗ ਨੇ ਇੱਕ ਦੂਜੇ ਦੇ ਉੱਤੇ ਨਿਰਭਰ ਨੇ ਔਰ ਜੁੜੇ ਹੋਏ ਨੇ ਇੱਕ ਦੂਜੇ ਨਾਲ। It's the same way in the church. ਔਰ ਇਸੇ ਤਰੀਕੇ ਨਾਲ ਜੋ ਪ੍ਰਭੂ ਦੀ ਮੰਡਲੀ ਹੈ ਉਹਦੇ ਬਾਰੇ। Now, when people gather in small group ministry, ਔਰ ਜਦੋਂ ਕਿ ਮੰਡਲੀਆਂ ਛੋਟੇ ਛੋਟੇ ਗਰੁੱਪਾਂ ਦੇ ਵਿੱਚ ਬਹਿ ਕੇ ਕੰਮ ਕਰਦੀਆਂ ਨੇ, it helps them. ਇਹਦੇ ਨਾਲ ਉਹ ਸਾਰੇ ਜਿਹੜੇ ਅੰਗ ਨੇ ਜਾਂ ਸਾਰੇ ਮੈਂਬਰ ਜਿਹੜੇ ਆ ਉਹ ਕੰਮ 'ਚ ਲੱਗ ਜਾਂਦੇ ਨੇ। It helps them learn their role, their place in the larger body. ਔਰ ਫਿਰ ਉਹਨਾਂ ਨੂੰ ਇਹ ਪਤਾ ਚੱਲਦਾ ਹੈ ਕਿ ਹਰ ਉਸ ਛੋਟੀ ਮੰਡਲੀ ਦਾ ਜਿਹੜਾ ਮੈਂਬਰ ਹੈ ਉਹ ਕਿਸ ਤਰ੍ਹਾਂ ਵੱਡੀ ਮੰਡਲੀ ਜਿਹੜੀ ਹੈ ਜਾਂ ਦੂਜਿਆਂ ਦੇ ਨਾਲ ਜੁੜਿਆ ਪਿਆ ਹੈ, ਉਹ ਕਿਸ ਤਰ੍ਹਾਂ ਦੂਸਰੇ ਉਹਦੀ ਹੈਲਪ ਕਰਦੇ ਨੇ ਤੇ ਉਹ ਉਸ ਦੇ ਨਾਲ ਕਿਸ ਤਰ੍ਹਾਂ ਮਿਲ ਕੇ ਦੂਜਿਆਂ ਮੈਂਬਰਾਂ ਨਾਲ ਕੰਮ ਕਰਦੇ ਨੇ, ਉਹ ਤਰੱਕੀ ਹੁੰਦੀ ਹੈ। And this helps people understand better how they can help the church fulfill its mission. ਔਰ ਫਿਰ ਉਹਨਾਂ ਨੂੰ ਇਹ ਵੀ ਸਮਝ ਲੱਗਦੀ ਹੈ ਕਿ ਅਸੀਂ ਕਿਸ ਤਰ੍ਹਾਂ ਮਿਲ ਕੇ ਜੋ ਸਾਰੀਆਂ ਕਲੀਸਿਆਂ ਦੇ ਨਾਲ ਪ੍ਰਭੂ ਦੀ ਬਾਣੀ ਦੀ ਸੇਵਾ ਕਰ ਸਕਦੇ ਹਾਂ। Now, as we said at the beginning, every small group meets for different reasons. ਔਰ ਫਿਰ ਜਿਹੜੇ ਸਾਰੇ ਛੋਟੀਆਂ ਛੋਟੀਆਂ ਮੰਡਲੀਆਂ ਨੇ ਉਹ ਵੱਖਰੇ ਵੱਖਰੇ ਕੰਮਾਂ ਦੇ ਵਾਸਤੇ ਆਪਣੇ ਆਪ ਨੂੰ ਸਥਾਪਿਤ ਕਰਦੀਆਂ ਨੇ। So let's take a look at some of the reasons small groups might meet. ਔਰ ਫਿਰ ਅਸੀਂ ਦੇਖਦੇ ਹਾਂ ਕਿ ਛੋਟੇ ਛੋਟੀਆਂ ਕੀ ਕਾਰਨ ਨੇ ਜਿਹਦੇ ਨਾਲ ਛੋਟੀ ਛੋਟੀਆਂ ਮੰਡਲੀਆਂ ਬਣਨੀਆਂ ਚਾਹੀਦੀਆਂ ਨੇ। Okay, so first they get together and intercede. They pray for others. ਸਭ ਤੋਂ ਪਹਿਲਾਂ ਉਹ ਇੱਕ ਦੂਸਰੇ ਵਾਸਤੇ ਪ੍ਰਭੂ ਦੇ ਸਾਹਮਣੇ ਆਪਣੇ ਆਪ ਨੂੰ ਪੇਸ਼ ਕਰਦੇ ਆ, ਪ੍ਰਾਰਥਨਾ ਕਰਦੇ ਨੇ। Okay, then also they gather together to pray for common shared concerns. ਔਰ ਫਿਰ ਉਹ ਜਿਹੜੇ ਸਾਰਿਆਂ ਦੇ ਸਾਂਝੇ ਕੋਈ ਮੁਸ਼ਕਲਾਤਾਂ ਨੇ ਉਹਦੇ ਬਾਰੇ ਵੀ ਉਹ ਜਾਂ ਜਿਹੜੇ ਕੰਮ ਕਰਨੇ ਆ ਉਹਦੇ ਬਾਰੇ ਵੀ ਪ੍ਰਾਰਥਨਾ ਕਰਦੇ ਨੇ। Then they get together to just spend time together, to become friends. ਔਰ ਫਿਰ ਉਹ ਇੱਕ ਦੂਸਰੇ ਪਾਸ ਆਣ ਕੇ ਥੋੜਾ ਜਿਹਾ ਸਮਾਂ ਵੀ ਗੁਜ਼ਾਰਦੇ ਆ ਜਿਹਦੇ ਨਾਲ ਇੱਕ ਦੂਸਰੇ ਤੋਂ ਚੰਗੀ ਤਰ੍ਹਾਂ ਜਾਣੂ ਹੋ ਸਕਦੇ ਨੇ। They can get together to study the Bible. ਔਰ ਫਿਰ ਉਹ ਮਿਲ ਕੇ ਪ੍ਰਭੂ ਦੀ ਬਾਣੀ ਪੜ੍ਹ ਵੀ ਸਕਦੇ ਨੇ। They can help train each other for service. ਔਰ ਫਿਰ ਉਹ ਇੱਕ ਦੂਸਰੇ ਨੂੰ ਦੱਸ ਸਕਦੇ ਨੇ ਕਿ ਪ੍ਰਭੂ ਦੀ ਬਾਣੀ ਦੂਸਰੇ ਤੱਕ ਕਿਸ ਤਰ੍ਹਾਂ ਲਿਜਾ ਸਕਦੇ ਹਾਂ। They can share ideas for ways to share the gospel. ਔਰ ਫਿਰ ਵੱਖਰੇ ਵੱਖਰੇ ਉਹ ਢੰਗ ਜਾਂ ਤਰੀਕੇ ਵੀ ਇੱਕ ਦੂਸਰੇ ਨੂੰ ਦੱਸ ਸਕਦੇ ਨੇ। Then they can gather as a group to go out and do community service. ਔਰ ਫਿਰ ਉਹ ਮਿਲ ਕੇ ਕਿਸ ਤਰ੍ਹਾਂ ਸਮਾਜ ਦੇ ਵਿੱਚ ਜਾ ਕੇ ਸਮਾਜ ਦੀ ਸੇਵਾ ਵੀ ਕਰ ਸਕਦੇ ਨੇ। And then ultimately they can gather to participate in a missionary activity. ਔਰ ਫਿਰ ਉਹ ਕਿ ਦੇਖਦੇ ਹਾਂ ਕਿ ਪ੍ਰਭੂ ਦੇ ਵਿੱਚ ਹੋ ਕੇ ਕਿਸ ਤਰ੍ਹਾਂ ਸਮਾਜ ਦੇ ਵਿੱਚ ਉਹਨਾਂ ਦੀ ਸੇਵਾ ਕਰ ਸਕਦੇ ਨੇ। So let's take a look at this quotation in closing. ਔਰ ਦੇਖੋ ਅੱਜ ਜੋ ਅਸੀਂ ਪੜ੍ਹਨ ਲੱਗੇ ਹਾਂ ਇਹਦੇ ਉੱਤੇ ਕੀ ਗੱਲ ਸਮਝਾਈ ਗਈ ਹੈ। Let little companies meet to study the scriptures. ਕਲੀਸਿਆ ਦੇ ਵਿੱਚ ਛੋਟੀਆਂ ਛੋਟੀਆਂ ਮੰਡਲੀਆਂ ਦੇ ਵਿੱਚ ਬੈਠ ਕੇ ਸਾਨੂੰ ਪ੍ਰਭੂ ਦੀ ਬਾਣੀ ਦਾ ਅਧਿਐਨ ਜਾਂ ਪੜ੍ਹਾਈ ਜਾਂ ਸਿੱਖਿਆ ਪ੍ਰਾਪਤ ਕਰਨੀ ਚਾਹੀਦੀ ਹੈ। When you do, angels of God will be in your gathering. ਜਦੋਂ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਪ੍ਰਭੂ ਦੇ ਸਵਰਗਦੂਤ ਜਿਹੜੇ ਨੇ ਉਹ ਤੁਹਾਡੇ ਵਿੱਚ ਆਣ ਕੇ ਤੁਹਾਡੀ ਸਹਾਇਤਾ ਵੀ ਕਰਨਗੇ। This last quotation is very important. ਔਰ ਇਹ ਜੋ ਆਖਰੀ ਅਸੀਂ ਪੜ੍ਹ ਰਹੇ ਹਾਂ ਇਹ ਗੱਲ ਇਹ ਬੜੀ ਜ਼ਰੂਰੀ ਹੈ, ਮਹੱਤਤਾ ਦੀ ਗੱਲ ਹੈ। So me and my dad are going to read the whole thing. ਔਰ ਅਸੀਂ ਮਿਲ ਕੇ ਸਾਰੇ ਜਣੇ ਦੇਖਾਂਗੇ ਜੋ ਕੁਝ ਵੀ ਲਿਖਿਆ ਇਸ ਨੂੰ ਪੜਾਂਗੇ। It says the blessing of the Lord will come to church members who gather. ਔਰ ਇਹ ਲਿਖਿਆ ਹੈ ਕਿ ਉਹ तमाम ਕਲੀਸਿਆ ਦੇ ਜੋ ਮੈਂਬਰ ਨੇ ਜਦੋਂ ਇਕੱਠੇ ਹੋਣਗੇ ਤੇ ਪ੍ਰਭੂ ਦੀ ਆਸ਼ੀਸ਼ ਉਹਨਾਂ ਦੇ ਉੱਤੇ ਆਏਗੀ। They gather to participate in the work of the church. ਔਰ ਉਹ ਜੋ ਵੀ ਕਲੀਸਿਆ ਦੇ ਵਿੱਚ ਕੰਮ ਕਰਨਾ ਚਾਹੀਦਾ ਹੈ ਉਹਦੇ ਬਾਰੇ ਸਮਝਣਗੇ ਔਰ ਪ੍ਰਭੂ ਉਹਨਾਂ ਨੂੰ ਬਰਕਤ ਦੇਗਾ। And when we gather to pray for the church's success. ਔਰ ਫਿਰ ਅਸੀਂ ਮਿਲ ਕੇ ਪ੍ਰਾਰਥਨਾ ਵੀ ਕਰ ਸਕਦੇ ਹਾਂ ਕਿ ਕਿਸ ਤਰ੍ਹਾਂ ਪ੍ਰਭੂ ਦੀ ਮੰਡਲੀ ਦੀ ਤਰੱਕੀ ਹੋ ਸਕਦੀ ਹੈ।
When we gather in small groups, ਜਦੋਂ ਅਸੀਂ ਛੋਟੇ ਗਰੁੱਪਾਂ 'ਚ ਮਿਲ ਕੇ ਇਕੱਠੇ ਹੋਈਏ, the church members will get grace for themselves. ਔਰ ਫਿਰ ਜਿਹੜੇ ਵੱਡੀ ਮੰਡਲੀ ਦੇ ਵਿੱਚ ਇਕੱਠੇ ਹੋ ਕੇ ਸਾਡੇ ਉੱਤੇ ਪ੍ਰਭੂ ਦੀ ਬੜੀ ਮਿਹਰਬਾਨੀ ਹੋਏਗੀ, ਅਸੀਂ ਇੱਕ ਦੂਸਰੇ ਦੇ ਉੱਤੇ ਤਰਸ ਕਰਨ ਵਾਲੇ ਹੋਵਾਂਗੇ। And the work of the Lord will advance. ਔਰ ਫਿਰ ਪ੍ਰਭੂ ਦਾ ਵਚਨ ਜੋ ਹੈ ਉਹ ਬਹੁਤ ਹੀ ਤਰੱਕੀ ਕਰੇਗਾ। So gather together in small groups. ਔਰ ਇਸ ਕਰਕੇ ਛੋਟੀਆਂ ਮੰਡਲੀਆਂ ਬਣਾ ਕੇ, That way, if you're in a big church, you don't feel lost. ਔਰ ਇਸ ਕਰਕੇ ਜਦੋਂ ਕੋਈ ਬਹੁਤ ਵੱਡੀ ਮੰਡਲੀ ਹੁੰਦੀ ਆ, ਉਹਦੇ ਵਿੱਚ ਬਹੁਤ ਸਾਰੇ ਜਿਹੜੇ ਨੇ ਮੈਂਬਰ ਕਈ ਵਾਰੀ ਉਹ ਗਵਾਚ ਹੀ ਜਾਂਦੇ ਨੇ, ਜਾਂ ਉਹਨਾਂ ਦਾ ਪਤਾ ਨਹੀਂ ਚੱਲਦਾ ਇੱਕ ਦੂਸਰੇ ਨੂੰ। In small groups, you can make friends. ਔਰ ਇਸ ਤਰੀਕੇ ਨਾਲ ਛੋਟੀਆਂ ਮੰਡਲੀਆਂ ਬਣਾ ਕੇ ਇੱਕ ਦੂਸਰੇ ਦੇ ਮੈਂਬਰ ਜਾਂ ਇੱਕ ਦੂਸਰੇ ਦੇ ਦੋਸਤ ਬਣ ਸਕਦੇ ਹਾਂ। In small groups, you can share your concerns. ਔਰ ਫਿਰ ਇੱਕ ਦੂਸਰੇ ਦਾ ਸੁੱਖ ਦੁੱਖ ਜਿਹੜਾ ਸਾਂਝਾ ਕਰ ਸਕਦੇ ਹਾਂ। You can share your mistakes. ਔਰ ਫਿਰ ਕਈ ਗਲਤੀਆਂ ਜਿਹੜੀਆਂ ਨੇ ਉਹਨਾਂ ਵੀ ਇੱਕ ਦੂਸਰੇ ਨੂੰ ਦੱਸ ਸਕਦੇ ਹਾਂ ਕਿ ਸੁਧਾਰ ਹੋ ਸਕੇ। You can ask questions. ਔਰ ਫਿਰ ਇੱਕ ਦੂਸਰੇ ਨੂੰ ਤੁਸੀਂ ਪ੍ਰਸ਼ਨ ਵੀ, ਕਈ ਸਵਾਲ ਵੀ ਪੁੱਛ ਸਕਦੇ ਹੋ। You will grow as an individual Christian in small groups. ਔਰ ਫਿਰ ਤੁਸੀਂ ਹਰ ਇੱਕ ਮੈਂਬਰ ਜਿਹੜਾ ਹੈ ਉਹ ਇਕੱਲਾ ਨਹੀਂ ਰਹੇਗਾ, ਬਲਕਿ ਉਹ ਤਰੱਕੀ ਕਰੇਗਾ ਦੂਸਰਿਆਂ ਦੇ ਵਿੱਚ ਬੈਠ ਕੇ। And as the individual believers grow, ਔਰ ਇਸ ਤਰੀਕੇ ਨਾਲ ਜਦੋਂ ਹਰ ਇੱਕ ਕਲੀਸਿਆ ਦਾ ਮੈਂਬਰ ਮਸੀਹ ਦੇ ਵਿੱਚ ਤਰੱਕੀ ਕਰਦਾ ਹੈ, so will the church. ਔਰ ਇਸ ਤਰੀਕੇ ਨਾਲ ਸਾਰੇ ਦਾ ਸਾਰਾ ਚਰਚ ਜਿਹੜਾ ਹੈ ਉਹ ਪ੍ਰਭੂ ਦੇ ਵਿੱਚ ਤਰੱਕੀ ਕਰੇਗਾ, ਸਾਰੀ ਮੰਡਲੀ ਦੇ ਮੈਂਬਰ। So gather in small groups. ਔਰ ਇਸ ਕਰਕੇ ਛੋਟੇ ਗਰੁੱਪਾਂ ਦੇ ਵਿੱਚ ਜ਼ਰੂਰ ਮਿਲੋ। So that brings us to the end of this week's lesson. ਇਸ ਹਫ਼ਤੇ ਦਾ ਜੋ ਲੈਸਨ ਹੈ ਇਹਦਾ ਖਾਤਮਾ ਹੋ ਗਿਆ ਹੈ। Me and my dad were so happy that you joined us. ਔਰ ਅਸੀਂ ਦੋਨੋਂ ਮਿਲ ਕੇ ਬੜੇ ਖੁਸ਼ ਹਾਂ ਕਿ ਤੁਸੀਂ ਅੱਜ ਦੇ ਸਬਕ ਨੂੰ ਦੇਖਿਆ, ਸੁਣਿਆ, ਪੜ੍ਹਿਆ ਹੈ। And we look forward to seeing you again next week for lesson number 11. ਔਰ ਅਸੀਂ ਇੰਤਜ਼ਾਰ ਕਰਾਂਗੇ ਕਿ ਅਗਲੇ ਹਫ਼ਤੇ ਫਿਰ ਨੰਬਰ 11 ਜੋ ਸਬਕ ਹੈ ਮਿਲ ਕੇ ਪੜਾਂਗੇ। But until then, as always, ਔਰ ਉਸ ਸਮੇਂ ਦੇ ਆਉਣ ਤੱਕ ਜਿਸ ਤਰ੍ਹਾਂ ਕਿ ਹਮੇਸ਼ਾ we commend unto you ਅਸੀਂ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ the Bible. ਪ੍ਰਭੂ ਦੀ ਬਾਣੀ ਯਾਨੀ ਕਿ ਪਵਿੱਤਰ ਬਾਈਬਲ। So now my dad's going to close with a prayer and a blessing. ਆਓ ਅਸੀਂ ਹੁਣ ਇਸ ਵੇਲੇ ਮਿਲ ਕੇ ਤੇ ਪ੍ਰਾਰਥਨਾ ਕਰੀਏ। Let us pray now. ਇਹ ਪ੍ਰਭੂ ਅਸੀਂ ਤੇਰੇ ਸਾਹਮਣੇ ਇਸ ਵੇਲੇ ਆਏ ਹਾਂ ਔਰ ਆਪਣੇ ਸਿਰਾਂ ਨੂੰ, ਆਪਣੇ ਦਿਲਾਂ ਨੂੰ ਖੋਲ੍ਹਦੇ ਹੋਏ ਤਾਤੋਂ ਆਸ਼ੀਸ਼ ਮੰਗਦੇ ਹਾਂ ਕਿ ਜੋ ਵੀ ਇਸ ਲੈਸਨ ਨੂੰ ਪੜ੍ਹਨ ਜਾਂ ਸੁਣਨ, ਪ੍ਰਭੂ ਉਹਨਾਂ ਦੇ ਦਿਲਾਂ ਨੂੰ ਖੋਲ੍ਹਣਾ, ਸਾਡੀ ਪਵਿੱਤਰ ਆਤਮਾ ਉਹਨਾਂ ਨੂੰ ਹੋਰ ਵੀ ਬਖਸ਼ਿਸ਼ ਦੇ ਔਰ ਉਹਨਾਂ ਦੇ ਉੱਤੇ, ਉਹਨਾਂ ਦੇ ਘਰਾਣਿਆਂ ਦੇ ਉੱਤੇ ਬਹੁਤ ਸਾਰਾ ਪ੍ਰਭੂ ਦਾ ਸਹਾਰਾ, ਪ੍ਰਭੂ ਦੀ ਰਹਿਨਮਾਈ ਹੁੰਦੀ ਰਹੇ, ਕਿਉਂਕਿ ਸਭ ਕੁਝ ਹੈ ਪ੍ਰਭੂ ਤੇਰੇ ਪਿਆਰੇ ਬੇਟੇ ਅਸੀਂ ਆਪਣੇ ਮੁਕਤੀਦਾਤਾ ਪ੍ਰਭੂ ਯਿਸੂ ਮਸੀਹ ਦਾ ਨਾਮ ਲੈ ਕੇ ਮੰਗਦੇ ਹਾਂ। ਆਮੀਨ। Amen.